ਮੇਰਾ ਨਾਮ ਨਾਰਾ ਸਿੰਘ ਹੈ ਜੀ। ਮੇਰੇ ਫਾਦਰ ਦਾ ਨਾਮ ਪਿੰਦਰ ਸਿੰਘ ਹੈ ਜੀ। ਅਸੀਂ ਮਲੋਟ ਸ਼ਹਿਰ ਤੋਂ ਹੀ ਅਸੀਂ ਦੋ ਪਹਿਲਾਂ ਹਸਪੀਟਲ ਬਦਲਤੇ ਸੀ, ਉੱਥੋਂ ਨਹੀਂ ਕੁਝ ਵੀ ਫਰਕ ਸਾਨੂੰ ਪਿਆ। ਮੈਂ ਆਪਣੇ ਫਾਦਰ ਸਾਹਿਬ ਨੂੰ ਬਠਿੰਡਾ ਅਯਾਨ ਹਸਪੀਟਲ 'ਚ ਲੈ ਕੇ ਆਇਆ। ਇੱਥੋਂ ਦੇ ਡਾਕਟਰ ਸਾਹਿਬ ਡਾਕਟਰ ਵਿਪਨ ਗੋਇਲ ਸਾਹਿਬ, ਉਹਨਾਂ ਨੇ ਬਹੁਤ ਵਧੀਆ ਟ੍ਰੀਟਮੈਂਟ ਕੀਤਾ। ਇਹਨਾਂ ਨੂੰ ਸਾਹ ਲੈਣ 'ਚ ਬਹੁਤ ਜ਼ਿਆਦਾ ਦਿੱਕਤ ਸੀ, ਜੋ ਕਿ ਸਾਰੇ ਸਟਾਫ ਨੇ ਬਹੁਤ ਵਧੀਆ ਕੇਅਰ ਕੀਤੀ ਤੇ ਮੈਂ ਡਾਕਟਰ ਸਾਹਿਬ ਦਾ ਬਹੁਤ ਧੰਨਵਾਦ ਹਾਂ ਜੀ। ਹੁਣ ਮੇਰੇ ਫਾਦਰ ਸਾਹਿਬ ਬਿਲਕੁਲ ਠੀਕ ਹਨ। ਮੈਂ ਡਾਕਟਰ ਸਾਹਿਬ ਦੇ ਤੇ ਸਮੂਹ ਸਟਾਫ ਦਾ ਬਹੁਤ ਧੰਨਵਾਦ ਹਾਂ ਜੀ।